آئی ہے میں نبی علیہ السلام دی سیرت دا جڑا دوسرا پہلو بیان کر لگا توجہ میرے والا آخری گلا میں شروع کر چکے ہاں ویرو جویں مشرک بندے دا اللہ نہ کوئی تعلق نہیں جے کن کھول کے سن لو میری دوسری گل تے نبی پاک دی سیرت جویں مشرک بندے دا نبی پاک نہ کوئی تعلق نہیں ایویں سنگ دل بندے دا نبی پاک نہ کوئی تعلق نہیں بےرحم بندے دا نبی پاک نہ کوئی تعلق نہیں ضدی بندے دا نبی پاک نہ کوئی تعلق نہیں جڑا غمی دے اندر خوشی دے اندر خاندان دے اندر نفرتاں پھیلاندا ہے تے کتا رحمی کردا ہے کتا تلکیاں کردا ہے اللہ دی قسم اس سنگ دل بندے دا وی نبی پاک نہ کوئی تعلق نہیں جے تواڈے نبی پاک گلیاں تے بازاراں وچ جھنڈیاں لوان نہیں سن آئے تواڈے نبی تے ساڈے دلاں نوں نرم کرن لئی آئے اللہ دے نبی تے ساڈے دلاں دا تزکیہ کرن آئے جڑا بندہ میں نہ مانوں میں نہ مانوں میں نہ مانوں ضدی تے ہٹ درم ہے عرب دے بدواں والی جاہلانہ زندگی بسر کر رہا ہے اونوں نبی پاک دے میلاد دا کوئی نہیں جے فائدہ اونوں نبی پاک دی سیرت دا کوئی نہیں جے فائدہ میرے پیغمبر نے تے ساڈے دلاں نوں نرم بنایا ہے ایک صحابی نبی علیہ الصلوۃ والسلام دے کولوں پوچھدے نے اللہ دے نبی سب نالوں بہترین انسان کیڑا ہے سب نالوں افضل انسان کیڑا ہے سب نالوں بہتر انسان کیڑا ہے او میرے ویرو نبی پاک نے اے نہیں فرمایا جڑا تہجد پڑھتا ہے حالاں تہجد پڑھن والا بھی افضل ہے نفلی روزے رکھن والا بھی افضل ہے نبی پاک نے فرمایا میرے صحابہ مسلمان جو سب نالوں افضل انسان ہوئے جے دے دل نوں اللہ پاک نے نرم بنا دیتا ہے اچھا گل دا غصہ نہ کریو ایک ٹولہ قبراں پوج پوج کے اپنا بیڑا غرق کردا ہے تے جنوں اللہ پاک نے قبراں دیاں پوجا تو بچایا ہے نا او دا دل اٹنا وی زیادہ سخت ہے پتھر نالوں وی زیادہ سخت ہے پہاڑ نالوں وی زیادہ سخت ہے چھوٹیاں چھوٹیاں گلاں نوں سکی بھن نوں کہندا تیرا ساڈا مرن جی نہ مکا میرے مرے دا منہ نہ ویکھی توں میری کچھ نہیں لگدی بھاجی کیوں نہیں بلاندے بھن نوں کیوں نہیں بلاندے بھرا نوں کیوں نہیں بلاندے جماعتی نوں رشتہ دار نوں آندا جی میں کو رشتہ منگیا سی اینے چکیا اپنی کڑی دا رشتہ نہیں دیتا اے ساڈا کی لگدا ہے اوئے لوگو میں نکمے طالب علم دا ترلا سمجھ لو اللہ دی عزت دی قسم اٹھا کے کہنا جے میں مشرک دا بیڑا غرق جے سنگ دل انسان دا وی بیڑا غرق جے کسے دے چہرے دی مسکراہٹ نہ چھینیا کرو کسے نوں گالاں کڈ کے تے کسے دے دل نوں دکھ نہ بھریا کرو کسے دے دل نوں پریشان نہ کریا کرو تہانوں اے حدیثاں بھول گئیاں نے نبی کل کائنات امام الانبیاء جناب محمد صلی اللہ علیہ وآلہ وسلم نے فرمایا کہ بنی اسرائیل دے اندر ایک عبادت گزار عورت بڑی رب رب کرنے والی عورت نفلی روزے رکھنے والی عورت نمازاں پڑھن والی عورت اللہ پاک نے انہوں ایک بلی دی وجہ تو جہنم دے اندر سٹ دیتا ہے نبی پاک نے فرمایا کہ میں ویکھیا اللہ نے جہنم اندر وہ ایک بلی نو مسلط کر دیتا ہے بلی انہوں کھرونڈے مار دی وہ جسم نو لو لوہان کر دی ہے صحابہ نے پوچھے اللہ دے نبی وجہ کی ہے فرمایا عورت عبادت گزار سی انہیں اس بلی نو بن دیتا ہے رب تتھا انہیں انہوں بن دیتا ہے تے پانی نہیں وقت سر دیتا گوشت بل وقت سر نہیں دیتا بل بل کے پیاسی دے بھکی بلی مر گئی اشتد غضب اللہ علیہ تے اللہ دا غصہ اس عورت تے ٹٹ پیا ایک بلی تے ظلم کرن دی وجہ تو اللہ پاک نے عبادت گزار عورت نو جہنم دا بالن بنا دیتا ہے قد دے تانے رنگ دے تانے جہیز دے تانے پہنے دا حق نہ ماریا جے تیاں دا حق نہ ماریا جے سنگ دل بندہ نبی پاک دا کچھ نہیں جے لگدا اوئے لوگو نبی پاک صلی اللہ علیہ وسلم دی رحم دلی دا کیڑا میں واقعہ سناواں تے کیڑا میں واقعہ چھڈاں اللہ جاندا جے ایک چھوٹا جہا واقعہ سنا کے میں تیسری گل شروع کر جدوں وی سلو کرائی دی ہے نا لوگ پتا کی آندے نے آندے نے راسک صاحب تہانوں نہیں پتا انہیں فلاں موقع تے آ گل کہی سی آ گل کہی وہ جدوں سلو ہو رہی ہوئے نا ادوں تان زنی نہیں کری دی ادوں پرانی نہیں یاد کری دیاں جے نبی پاک نہ پیار کر دے جی تے اپنے دلاں تے نرمی تے محبت تے مودت پیدا کرو ہن یار اید نالوں زیادہ ظلم کی ہو سکتا ہے دھیان کریا جے نبی پاک صلی اللہ علیہ وسلم دی پیاری بیٹی سیدہ زینب رضی اللہ تعالی عنہا دے بارے میں پڑھیا ہے حبار بن اسود نے انہاں دے پیٹ دے اندر نیزہ مار کے تے انہاں دے پیٹ نو چاک کر دیتا ہے زخمی کر دیتا ہے لو لوہان کر دیتا ہے پنڈ والے جدوں نبی پاک نو پتہ لگا کہ میری زینب نو لو لوہان کر دیتا ہے نبی علیہ الصلوۃ والسلام دی اکھاں بھی ڈل گئیاں تے نبی پاک نے فرمایا ظالمو میرے بدلے میریاں بچیاں کو لیندے جے میرے بدلے میریاں تیاں کو لیندے جے کنا میرے نبی پاک دا دل دکھیا جدوں سیدہ زینب دے بارے پتا چلیا پر نبی پاک دی سیرت سن والے ہو سیرت منان دا نام نہیں جے سیرت تے اپنان دا نام جے سیرت تے دلاں نوں بدلدا نام جے سیرت تے ویر دلاں چوں کٹن دا اینے ویر پال دے ہو پانچ پانچ سال پرانیاں گلاں دس دس سال پرانیاں گلاں نبی علیہ الصلوۃ والسلام دے
ਸਾਹਮਣੇ ਉਹੀ ਹੁਬਾਰ ਬਿਨ ਅਸਵਦ ਆਏ ਨੇ ਜਿਹਨੇ ਬੇਟੀ ਦੇ ਪੇਟ ਅੰਦਰ ਨੇਜ਼ਾ ਮਾਰਿਆ ਹੈ, ਕਲਮਾ ਪੜ੍ਹ ਕੇ ਤੇ ਮੁਸਲਮਾਨ ਬਣਨਾ ਚਾਹੁੰਦੇ ਨੇ। ਨਬੀ ਅਲੈਹਿਸਲਾਮ ਨੇ ਵੇਖਿਆ ਕੋਈ ਤਾਨਾ ਨਹੀਂ ਮਾਰਿਆ, ਇਹ ਨਹੀਂ ਕਿਹਾ ਮੈਨੂੰ ਉਹ ਘੜੀਆਂ ਨਹੀਂ ਭੁੱਲੀਆਂ, ਇਹ ਨਹੀਂ ਕਿਹਾ ਨੌਜ਼ਬਿੱਲਾ ਆ ਗਿਆ ਸੰਗ ਦਿਲਾ ਅਤੇ ਬੇਰਹਿਮਾ, ਕੋਈ ਤਾਨਾ ਨਹੀਂ, ਕੋਈ ਅਗਲੀ ਪਿਛਲੀ ਗੱਲ ਨਹੀਂ, ਕਲਮਾ ਪੜ੍ਹ ਕੇ ਮੁਸਲਮਾਨ ਬਣਨਾ ਚਾਹੁੰਦੇ ਨੇ। ਸਾਡੇ ਨਬੀ ਪਾਕ ਇੰਨੇ ਰਹਿਮ ਦਿਲ ਨੇ, ਨਬੀ ਪਾਕ ਨੇ ਧੀ ਦੇ ਪੇਟ ਅੰਦਰ ਨੇਜ਼ਾ ਮਾਰਨ ਵਾਲੇ ਨੂੰ ਕਲਮਾ ਪੜ੍ਹਾਇਆ, ਸਹਾਬੀ ਬਣਾਇਆ ਅਤੇ ਅੱਲਾ ਦੀ ਜਹੰਨਮ ਤੋਂ ਬਚਾ ਕੇ ਅਤੇ ਹੁਬਾਰ ਬਿਨ ਅਸਵਦ ਨੂੰ ਅੱਲਾ ਦੀ ਜੰਨਤ ਦਾ ਮਹਿਮਾਨ ਬਣਾ ਦਿੱਤਾ ਹੈ। ਓਏ ਲੋਗੋ, ਜਿਸ ਅੱਲਾ ਨੇ ਸਾਨੂੰ ਅਕੀਦਾ ਧੋਈ ਦਿੱਤਾ ਜੇ ਨਾ, ਉਹ ਮੇਰੇ ਵੀਰੇ ਉਹ ਰਹਿਮ ਦਿਲ ਹੋ ਜਾਓ, ਓਏ ਜਮਾਤੀਆਂ ਦੇ ਬਾਰੇ ਰਹਿਮ ਦਿਲ ਹੋ ਜਾਓ, ਪਿੰਡ ਵਾਲਿਆਂ ਦੇ ਬਾਰੇ ਰਹਿਮ ਦਿਲ ਹੋ ਜਾਓ, ਆਪਣੇ ਦਿਲਾਂ ਨੂੰ ਨਰਮ ਕਰ ਲਓ। ਸੰਗ ਦਿਲ ਬੰਦਾ ਅੱਲਾ ਦੀ ਰਹਿਮਤ ਤੋਂ ਦੂਰ ਜੇ, ਜਿਨ੍ਹਾਂ ਨੇ ਨਬੀ ਪਾਕ ਦੀ ਸੀਰਤ ਨੂੰ ਸਮਝਿਆ ਨਾ, ਉਹ ਬੱਚੀਆਂ ਜ਼ਿੰਦਾ ਦਰਗੋਰ ਕਰਦੇ ਸਨ ਅਤੇ ਨਬੀ ਪਾਕ ਦੀ ਸੀਰਤ ਨੂੰ ਸਮਝ ਕੇ ਸਿੱਖ ਕੇ ਇੰਨੇ ਰਹਿਮ ਦਿਲ ਬਣ ਗਏ ਕਿ ਜਾਨਵਰਾਂ 'ਤੇ ਵੀ ਰਹਿਮ ਕਰਦੇ ਹੁੰਦੇ ਸਨ, ਦਰਿੰਦਿਆਂ 'ਤੇ ਵੀ ਰਹਿਮ ਕਰਦੇ ਹੁੰਦੇ ਸਨ। ਇੱਕ ਸਿਹਾਬੀ ਨਬੀ ਪਾਕ ਨੂੰ ਪਤਾ ਕੀ ਆਉਂਦੇ ਨੇ, ਅੱਲਾ ਦੇ ਨਬੀ ਮੈਂ ਤਾਂ ਏਡਾ ਰਹਿਮ ਦਿਲ ਬੰਦਾ, ਧੀ 'ਤੇ ਜ਼ੁਲਮ ਕਰਨਾ, ਪੁੱਤ 'ਤੇ ਜ਼ੁਲਮ ਕਰਨਾ ਜਾਂ ਕਿਸੇ ਜਮਾਤੀ ਸਿਹਾਬੀ 'ਤੇ ਜ਼ੁਲਮ ਕਰਨਾ ਤਾਂ ਦੂਰ ਦੀ ਗੱਲ ਹੈ। ਅੱਲਾ ਦੇ ਨਬੀ ਮੈਂ ਤਾਂ ਬੱਕਰੀ 'ਤੇ ਵੀ ਰਹਿਮ ਕਰਨਾ, ਮੈਂ ਤਾਂ ਕਦੀ ਬੱਕਰੀ 'ਤੇ ਵੀ ਜ਼ੁਲਮ ਨਹੀਂ ਕੀਤਾ। ਨਬੀ ਅਲੈਹਿਸਲਾਮ ਨੇ ਫਰਮਾਇਆ ਮੇਰੇ ਸਿਹਾਬੀ ਤੂੰ ਬੱਕਰੀ 'ਤੇ ਕਿਵੇਂ ਰਹਿਮ ਕਰਨਾ? ਆਂਦਾ ਮੈਂ ਛੁਰੀ ਤੇਜ਼ ਕਰ ਲੈਂਦਾ, ਛੁਰੀ ਨੂੰ ਛੁਪਾ ਕੇ ਰੱਖਣਾ, ਅਤੇ ਜਦੋਂ ਮੈਂ ਜਾਨਵਰ 'ਤੇ ਛੁਰੀ ਚਲਾਉਂਦਾ, ਅੱਲਾ ਦੇ ਨਬੀ ਪਾਕ ਜੀ ਬੜੀ ਤੇਜ਼ੀ ਦੇ ਨਾਲ ਮੈਂ ਉਹਨੂੰ ਜ਼ਬਾ ਕਰ ਦਿੰਦਾ, ਮੈਂ ਜਾਨਵਰ ਨੂੰ ਵੀ ਤਕਲੀਫ ਨਹੀਂ ਦਿੰਦਾ। ਨਬੀ ਪਾਕ ਨੇ ਫਰਮਾਇਆ ਮੇਰੇ ਸਿਹਾਬੀ ਤੂੰ ਜ਼ਮੀਨ 'ਤੇ ਬੱਕਰੀ 'ਤੇ ਰਹਿਮ ਕਰਨਾ, ਅਰਸ਼ੇ ਬਰੀ 'ਤੇ ਅੱਲਾ ਤੇਰੇ ਲਈ ਮਾਫ਼ੀ ਅਤੇ ਬਖਸ਼ਿਸ਼ ਦੇ ਸਾਰੇ ਦਰਵਾਜ਼ੇ ਹੀ ਖੋਲ੍ਹ ਦਿੰਦੇ ਨੇ। ਫਰਮਾਇਆ ਲਕਦ ਕਾਨਾ ਲਕੁਮ ਫੀ ਰਸੂਲਿਲਾਹਿ ਉਸਵਤੁਨ ਹਸਨ। ਆ ਦੁਆਵਾਂ ਕਬੂਲ ਕਿਉਂ ਨਹੀਂ ਹੁੰਦੀਆਂ? ਸੰਗ ਦਿਲ ਬੰਦਿਆਂ ਦੀ ਅੱਲਾ ਨਹੀਂ ਜੇ ਸੁਣਦਾ, ਸੰਗ ਦਿਲ ਬੰਦਿਆਂ ਨਾਲ ਅੱਲਾ ਪਿਆਰ ਨਹੀਂ ਜੇ ਕਰਦਾ। ਆ ਵੇਖੋ ਨਾ, ਚਿਹਰਾ ਲੋਕਾਂ ਨੇ ਵੇਖਣਾ ਹੁੰਦਾ, ਇਹਨੂੰ ਪਾਣੀ ਨਾਲ ਵੀ ਧੋਨਾ, ਸਾਬਣ ਨਾਲ ਵੀ ਧੋਨਾ, ਖੁਸ਼ਬੋ ਵੀ ਲਾਉਣਾ, ਅਤਰ ਵੀ ਲਾਉਣਾ, ਹੈ ਕਰੀਮ ਵੀ ਲਾਉਣਾ, ਕਿੰਨੀ ਆਪਣੇ ਚਿਹਰੇ ਦੀ ਅਤੇ ਹੱਥਾਂ ਦੀ ਦੇਖਭਾਲ ਕਰਨਾ, ਅਤੇ ਕਦੀ ਅੰਦਰ ਵੀ ਮਾਂਜਾ ਮਾਰਿਆ ਕਰ। ਹਰ ਵੇਲੇ ਅੱਲਾ ਆਪਣੇ ਬੰਦੇ ਦਾ ਦਿਲ ਵਿੰਦਾ, ਇਹਦੇ ਦਿਲ 'ਚ ਕੀ ਹੈ? ਅਤੇ ਜੇ ਦਿਲ ਹੀ ਸ਼ੈਤਾਨੀ ਗਦਾਮ ਬਣਿਆ ਹੋਵੇ, ਦਿਲ ਹੀ ਕਬਾੜਖਾਨਾ ਬਣਿਆ ਹੋਵੇ, ਅਤੇ ਦਿਲ 'ਚ ਹੀ 15-15, 20-20 ਸਾਲ ਪੁਰਾਣੀਆਂ ਗੱਲਾਂ ਬੰਦਾ ਲੈ ਕੇ ਬੈਠਾ ਹੋਵੇ, ਅਤੇ ਕਿੜ ਕੱਢੇ ਅਤੇ ਹੁੱਲੜਬਾਜ਼ੀ ਕਰੇ ਅਤੇ ਤਾਨਜ਼ਨੀ ਕਰੇ, ਉਹਨੂੰ ਮੇਰੇ ਨਬੀ ਪਾਕ ਦੀ ਸੀਰਤ ਨੇ ਕੀ ਬਦਲਿਆ? ਦੁਆ ਮੈਂ ਕਰਨਾ, ਤੜਪ ਕੇ ਆਮੀਨ ਕਹਿਣਾ, ਅੱਲਾ ਸਾਨੂੰ ਰਹਿਮ ਦਿਲ ਬਣਾ ਦੇ। ਸਾਰੇ ਨਾ ਕਹਿ ਦਿਓ ਕਿਤੇ ਬਣਨਾ ਚਾਹੀਏ, ਅੱਲਾ ਸਾਨੂੰ ਰਹਿਮ ਦਿਲ ਬਣਾ ਦੇ। ਅੱਲਾ ਏਡਾ ਕੀਮਤੀ ਖਜ਼ਾਨਾ ਧੋਈ ਦਵਾ। ਅੱਛਾ, ਜਿੰਨਾ ਨੁਕਸਾਨ ਮਸਲਕ ਕਹਿ ਲਏ ਹਦੀਸ ਦਾ ਅਤੇ ਸਾਡੀ ਜਮਾਤ ਦਾ ਇਹ ਸੰਗ ਦਿਲੀ ਨੇ ਕੀਤਾ ਹੈ ਨਾ, ਇੰਨਾ ਨੁਕਸਾਨ ਕਿਸੇ ਚੀਜ਼ ਨੇ ਨਹੀਂ ਕੀਤਾ। ਉਹ ਲੋਗੋ, ਮੋਮਨ ਹੱਟ ਧਰਮ ਨਹੀਂ ਹੁੰਦਾ, ਮੋਮਨ ਸੰਗ ਦੇ ਹੋਵੇ, ਮੋਮਨ ਤੇ ਹੋਵੇ ਸੰਗ ਦਿਲ। ਉਹ ਜਿਸ ਬੰਦੇ ਦੇ ਦਿਲ ਨੂੰ ਕੁਰਾਨ ਦੇ 30 ਪਾਰਿਆਂ ਨੇ ਨਰਮ ਨਹੀਂ ਕੀਤਾ, ਜਿਸ ਬੰਦੇ ਦੇ ਦਿਲ ਨੂੰ ਮੇਰੇ ਪੈਗੰਬਰ ਦੀ 23 ਸਾਲਾਂ ਸੀਰਤ ਨੇ ਨਰਮ ਨਹੀਂ ਕੀਤਾ, ਦੱਸੋ ਉਸ ਬੰਦੇ ਦਾ ਦਿਲ ਕਿੱਦਾਂ ਨਰਮ ਹੋਏਗਾ? ਅੱਲਾ ਦਿਲ ਦੀ ਨਰਮੀ ਨਸੀਬ ਫਰਮਾ ਦੇ। ਵਾਧੇ ਘਾਟੇ ਹੋ ਜਾਂਦੇ ਨੇ, ਜਮਾਤਾਂ 'ਚ ਮਸਲੇ ਹੋ ਸਕਦੇ ਨੇ, ਮਸਜਿਦ 'ਚ ਮਸਲਾ ਹੋ ਸਕਦਾ, ਖਾਨਦਾਨ 'ਚ ਮਸਲਾ ਹੋ ਸਕਦਾ, ਪਿੰਡ 'ਚ ਮਸਲਾ ਹੋ ਸਕਦਾ, ਔਰ ਲੇਕਿਨ ਵੀਰੇ ਉਹ ਪਤਾ ਨਹੀਂ ਜ਼ਿੰਦਗੀ ਵਫਾ ਕਰੇ ਨਾ ਕਰੇ, ਇਹ ਸ਼ੈਤਾਨ ਨੇ ਨਾ ਅੱਲਾ ਦੀ ਕਸਮੇ ਬੜਾ ਕਿ ਤੁਸੀਂ ਕੀ ਸਮਝਦੇ ਹੋ ਸ਼ੈਤਾਨ ਏਡਾ ਭੋਲਾ ਭਾਲਾ, ਜਿੱਡਾ ਭੋਲਾ ਭਾਲਾ ਤੁਸੀਂ ਸ਼ੈਤਾਨ ਨੂੰ ਸਮਝਦੇ ਹੋ ਨਾ, ਏਡਾ ਸਿੱਧਾ ਸਾਧਾ ਨਹੀਂ। ਉਹਨੂੰ ਪਤਾ ਇਹ ਨਮਾਜ਼ਾਂ ਵੀ ਪੜ੍ਹਦਾ, ਇਹ ਸ਼ਿਰਕ ਵੀ ਨਹੀਂ ਕਰਦਾ, ਇਹਨੇ ਦਾੜੀ ਵੀ ਰੱਖੀ ਹੈ, ਇਹ ਰੱਬ ਰੱਬ ਵੀ ਕਰਦਾ, ਉਹਨੂੰ ਪਤਾ ਇਹਨੇ ਜੂਆ ਖੇਡਣਾ। ਸ਼ੈਤਾਨ ਨੂੰ ਇੰਨੀ ਅਕਲ ਤਾਂ ਆਵੇ ਨਾ ਕਿ ਇਹਨੇ ਕਿਸੇ ਦਾ ਝੁੱਗਾ ਲੁੱਟਣਾ, ਉਹ ਆਉਂਦਾ ਇਹਦੇ ਦਿਲ ਦਾ ਬੇੜਾ ਗਰਕ ਕਰੋ, ਇਹਨੂੰ ਕਤਾ ਰਹਿਮੀ 'ਚ ਮੁਬਤਲਾ ਕਰੋ, ਇਹਦੇ ਦਿਲ ਨੂੰ ਅਸਲ ਟਾਰਗੇਟ ਸ਼ੈਤਾਨ ਦਾ ਐਵੇਂ ਕਿ ਬੰਦਾ ਅੱਲਾ ਦੀ ਰਹਿਮਤ ਤੋਂ ਦੂਰ ਹੋ ਜਾਏ। ਅੱਲਾ ਦੀ ਰਹਿਮਤ ਤੋਂ ਉਹ ਕਿਸੇ ਨੂੰ ਜੂਏ 'ਚ ਲਾ ਕੇ ਅੱਲਾ ਦੀ ਰਹਿਮਤ ਤੋਂ ਦੂਰ ਕਰਦਾ, ਕਿਸੇ ਨੂੰ ਸ਼ਿਰਕ 'ਤੇ ਲਾ ਕੇ ਕਰਦਾ, ਅਤੇ ਜਿਨ੍ਹਾਂ ਨੂੰ ਅੱਲਾ ਨੇ ਅਕੀਦੇ ਦੀਆਂ ਤਹਾਰਤਾਂ ਦਿੱਤੀਆਂ ਨੇ ਉਹਨਾਂ ਨੂੰ ਆਪਸ ਦੀਆਂ ਲੜਾਈਆਂ, ਆਪਸ ਦੇ ਦਿਲਾਂ ਦੇ ਕੋੜ, ਦਿਲਾਂ ਦੀ ਮੁਨਾਫਕਤ, ਦਿਲਾਂ ਦੇ ਮਕਰ, ਦਿਲਾਂ ਦੇ ਫਰੇਬ, ਦਿਲਾਂ ਦੀਆਂ ਸਖਤੀਆਂ ਅੰਦਰ ਮੁਬਤਲਾ ਕਰ ਦਿੰਦਾ। ਵੀਰੇ ਉਹ ਮੌਕਾ ਮਿਲਿਆ ਅਤੇ ਗਨੀਮਤ ਜਾਣ ਕੇ ਮਿਲ ਕੇ ਅੱਲਾ ਦੇ ਦੀਨ ਦਾ ਕੰਮ ਕਰੋ, ਅੱਲਾ ਸਾਡੇ ਦਿਲਾਂ ਨੂੰ ਨਰਮ ਫਰਮਾ ਦੇ। ਫਰਮਾਇਆ ਲਕਦ ਕਾਨਾ ਲਕੁਮ ਫੀ ਰਸੂਲਿਲਾਹਿ ਉਸਵਤੁਨ ਹਸਨਾ ਲਿਮਨ ਕਾਨਾ ਯਰਜੁੱਲਾਹ ਵਲ ਯੌਮਲ ਆਖਿਰ ਵਜ਼ਕਰੱਲਾਹ ਕਸੀਰਾ। ਦੋ ਗੱਲਾਂ ਮੈਂ ਬਿਆਨ ਕਰ ਚੁੱਕਿਆ, ਨਗਰ ਨਗਰ ਗਲੀ ਗਲੀ ਮੇਰਾ ਪੈਗਾਮ ਪਹੁੰਚਾ ਦਿਉ, ਮੁਸ਼ਰਕ ਬੰਦੇ ਦਾ ਨਬੀ ਪਾਕ ਨਾਲ ਕੋਈ ਤਲਕ ਨਹੀਂ, ਅਤੇ ਉੱਚੀ ਬੋਲੋ ਸੰਗ ਦਿਲ ਬੰਦੇ ਦਾ ਨਬੀ ਪਾਕ ਨਾਲ ਤਲਕ ਨਹੀਂ।
ਔਰ ਢਿੱਡ ਦਿਆ ਕੋੜਿਆ ਸੰਗ ਦਿਲਾ ਔਰ ਮਾਂ ਨੂੰ ਰਲਾਉਣ ਵਾਲਿਆ ਔਰ ਬੁੱਢੇ ਬਾਪ ਨੂੰ ਰਲਾਉਣ ਵਾਲਿਆ ਔਰ ਭੈਣਾਂ ਦਾ ਹੱਕ ਮਾਰਨ ਵਾਲਿਆ ਜਾ ਕੇ ਕਾਬਾ ਤੁੱਲਾ ਨਾ ਜੱਫਾ ਵੀ ਜਾ ਕੇ ਮਾਰ ਲੈ ਅੱਲਾ ਨੇ ਉੱਥੇ ਵੀ ਤੇਰੇ 'ਤੇ ਲਾਹਨਤਾਂ ਪਾ ਕੇ ਅਤੇ ਤੈਨੂੰ ਵਾਪਸ ਕਰ ਦੇਣਾ ਸੰਗ ਦਿਲ ਬੰਦੇ ਨੂੰ ਅੱਲਾ ਨਹੀਂ ਜੇ ਪਿਆਰ ਕਰਦਾ ਭੈਣ ਦਾ ਹੱਕ ਮਾਰ ਕੇ ਕਮਜ਼ੋਰ ਭਰਾ ਦਾ ਹੱਕ ਮਾਰ ਕੇ ਬੁੱਢੇ ਬਾਪ ਨੂੰ ਰਲਾ ਕੇ ਬੁੱਢੀ ਵਾਕਿਆ ਤੁਹਾਨੂੰ ਭੁੱਲ ਗਏ ਨੇ ਮੈਂ ਹਵਾਲੇ ਦਾ ਜ਼ਿੰਮੇਦਾਰ ਹਾਂ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਮੈਦਾਨ ਜਿਹਾਦ ਅੰਦਰ ਜਾਣ ਦਾ ਐਲਾਨ ਕੀਤਾ ਰਵੈ ਸੁਣਿਆ ਵੀ ਦਾਊਦ ਅੰਦਰ ਅਤੇ ਇੱਕ ਨੌਜਵਾਨ ਸਿਹਾਬੀ ਦੌੜੇ ਦੌੜੇ ਆਏ ਅਤੇ ਕਹਿੰਦੇ ਅੱਲਾ ਦੇ ਨਬੀ ਮੈਂ ਵੀ ਜਾਣਾ ਅਤੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਉਹਨਾਂ ਦਾ ਵੀ ਨਾਂ ਨੋਟ ਫਰਮਾਇਆ ਜਾਂ ਉਹਨਾਂ ਨੂੰ ਵੀ ਸ਼ਾਮਿਲ ਫਰਮਾਇਆ ਅਤੇ ਗੱਲਾਂ ਕਰਦਾ ਕਰਦਾ ਨੌਖੇ ਸਿਹਾਬੀ ਕਹਿੰਦਾ ਵਾ ਆਬਾ ਵਈਆ ਯਬ ਕੇ ਯਾਨ ਅੱਲਾ ਦੇ ਨਬੀ ਜਦੋਂ ਮੈਂ ਦੌੜ ਕੇ ਐਲਾਨ ਸੁਣ ਕੇ ਆਇਆ ਸਾਂ ਅਤੇ ਮੇਰੀ ਜੁਦਾਈ 'ਚ ਮੇਰੀ ਅੰਮੀ ਵੀ ਰੋ ਰਹੀ ਸੀ ਅਤੇ ਮੇਰੀ ਜੁਦਾਈ 'ਚ ਮੇਰਾ ਅੱਬਾ ਵੀ ਰੋ ਰਿਹਾ ਸੀ ਪਤਾ ਨਹੀਂ ਪੁੱਤ ਨੇ ਵਾਪਸ ਆਉਣਾ ਕਿ ਨਹੀਂ ਆਉਣਾ ਪਤਾ ਨਹੀਂ ਸਾਡੇ ਪੁੱਤ ਨੂੰ ਅੱਲਾ ਨੇ ਕਿੰਨੇ ਸ਼ਰਫ ਅਤੇ ਕਿੰਨੇ ਮੁਹੱਬਤ 'ਚ ਵੀ ਆਂਸੂ ਆ ਸਕਦੇ ਨੇ ਨਬੀ ਅਲੈਹਿਸਲਾਮ ਨੇ ਫਰਮਾਇਆ ਜਾ ਕੇ ਪਹਿਲੇ ਆਪਣੀ ਮਾਂ ਨੂੰ ਹੰਸਾ ਜਾ ਕੇ ਪਹਿਲੇ ਆਪਣੇ ਬਾਪ ਨੂੰ ਹੰਸਾ ਫਿਰ ਮੈਂ ਤੈਨੂੰ ਨਾਲ ਲੈ ਕੇ ਜਾਣਾ ਲੋਕੋ ਮੈਂ ਗੱਲਾਂ ਇਹ ਦੱਸਣੀਆਂ ਚਾਹੁੰਦਾ ਨੇਕੀ ਵੀ ਕਰੋ ਦੀਨ 'ਤੇ ਵੀ ਚੱਲੋ ਰੱਬ ਰੱਬ ਵੀ ਕਰੋ ਲੇਕਿਨ ਭੈਣਾਂ ਦੇ ਜਜ਼ਬਾਤ ਦਾ ਖਿਆਲ ਕਰੋ ਮਾਂ ਬਾਪ ਦੇ ਜਜ਼ਬਾਤ ਦਾ ਖਿਆਲ ਕਰੋ ਅਸਾਤਜ਼ਾ ਦੇ ਜਜ਼ਬਾਤ ਦਾ ਖਿਆਲ ਕਰੋ ਫਰਮਾਇਆ ਲਕਦ ਕਾਨ ਲਕੁਮ ਫੀ ਰਸੂਲਿਲਲਾਹਿ ਉਸਵਤੁਨ ਹਸਨਾ ਲਿਮਨ ਕਾਨਾ ਯਰਜੁਲਲਾਹ ਵਲ ਯੌਮਲ ਆਖਿਰ ਵਜ਼ਕਰ ਅੱਲਾਹ ਕਸੀਰ